ताला बानिंगे मजलस जनाब सैयद अली रजा शाह साहब दी पूरी विचाई मौला मंजूर ते मकबूल फरमावे। इन लोगों दे रिज़्क़ च मौला कायनात बरकत पावे। इन्हां दे खर्च खराजात नजर न्याज दरबार जहरा च मौला मंजूर ते मकबूल फरमावे। इन्हां दे जितने भी मरहूमीन मौला उन्हां नूं करवट करवट जन्नत नसीब फरमावे। मौला उन्हां दे सगीरा कबीरा गुनाह माफ फरमावे। मौला उन्हां दी कब्रां मुनव्वर फरमावे। तुसा जितने आए बैठे हो इस दरबारे आलिए च मौला थोड़ा टुराया मंजूर ते मकबूल फरमावे। हुण दरूद भेजो आले मुहम्मद दी ज़ात अल्लाहुम्मा सलिया। वसी मजमाए सलवात सारिया नूं याद मिल के सलवात पढ़ो अल्लाहुम्मा सलिया। है इजाजत में पढ़ाई शुरू करा, जनाब दा भी हुक्म है मैं थोड़ा जहा पढ़ लवां। तुसा जियो पै मेरे तो बेहतर पढ़न वाले तशरीफ फरमा ने मेरे बाद पर्सन हाजरी है। एक दक शेर कसीदे दा थोड़ा मूड होवे ता थोड़ा मूड ना होवे ता मैं नहीं पढ़दा। मौला तुहानू वड़े रंग लावे। एक जुमला मैं साहिब दा मेरे बाद सैयद अजमल हसन शाह साहब किबला सैयद अली हुसैन शाह साहब जनाब मूसा खान ये मेरे तो कोई करोड़ा दर्जे बेहतर पढ़ने वाले लोग जी। मौला तुहानू वड़े रंग लावे। इमाम हुसैन तुहानू वस्तियां रखे। तेरा रजब दे हवाले नाल एक शेर काले कपड़े वाला मूड सीधा कर अल्लाह याती करी। मौला तुहानू वड़े रंग लावे। 9 बजे महिला शुरू किया 12 बजे तुसीं थक गए हो। तू थक सकदा ही नहीं मल्ला तो समझ नारा नहीं मारिया है दरिया। हुण दरूद भेजो आले मुहम्मद दी ज़ात रजब दी तेरा दाज शैल मलाया है ते मेरा मौला काबे विच आया है। रजब दी तेरा दाज कोल अल्लाह हयाती करी ते मेरा मौला काबे विच आया है। रजब दी तेरा दाज शैल मनाया है ते मेरा मौला काबे बहु जियो तेरा जशन मनाया है। आइदलिया ते आइदलिया दे बोलण दा मुकाबला है। कई बंदे उन्हें नालू बासियां ते हो गए ते मेरा मौला काबे हे रजब दी तेरा दा जशन मनाया है। ओए चाचा भतरिया जी ओ पै हे रजब दी तेरा दा जशन मनाया। दिला ते अली दी मोहर लगी होई ए सादक आले मोहम्मद दा फरमान है। जेड़ा बंदा साडी फजीलत सुन के खुश होवे और अशश करके दाद देवे साडी फजीलत दी गवाही देवे ओ बंदा अपनी मां दा शुक्रिया अदा करे जां हलाल ना जा। मौला काबे विच आया हे रजब दी तेरा दा जशन मनाया हे। मेरा मौला काबे विच आया हे रजब दी तेरा दा जशन मनाया हे। तेरा मुंह पकदा पिया अली दा नाम लिया हैदरी रजब दी तेरा दा जशन मनाया हे। भाजी हिच के ते मेरा मौला काबे विच आया रजब दी तेरा दा जशन मनाया है। तुहानू गाजी रंग लावे काबे विच आया है हे रजब दी तेरा दा जशन मनाया है। ते मेरा मौला काबे विच आया हे रजब दी तेरा दा मैं गलत तो नहीं आता पे बोलो मेरे नाल। ते मेरा मौला काबे विच आया तेरी हयाती होए जशन मनाया है। ते मेरा मौला काबे विच आया है
ਰਜਬ ਦੀ ਤੇਰਾਂ ਦਾ ਜਸ਼ਨ ਮਨਾਇਆ ਮੇਰਾ ਮੌਲਗਾ ਬੇਵਜ ਆਇਆ ਹੈ ਰਜਬ ਦੀ ਤੇਰਾਂ ਦਾ ਜਸ਼ਨ ਮਨਾਇਆ ਅਲੀ ਆਲੇ ਹਲਾਲੀ ਮਵਾਲੀ ਮੇਰਾ ਮੌਲਗਾ ਬੇਵਜ ਆਇਆ ਹੈ ਰਜਬ ਦੀ ਤੇਰਾਂ ਦਾ ਜਿਉਂ ਮਨਾਇਆ ਅੱਜ ਪਤਾ ਲੱਗਾ ਅੱਲਾ ਕਾਬਾ ਕਿਉਂ ਬਣਾਇਆ ਤੇ ਮੇਰਾ ਮੌਲਕਾ ਬੇ ਵਿੱਚ ਆਇਆ ਅੱਜ ਪਤਾ ਲੱਗਾ ਅੱਲਾ ਕਾਬਾ ਕਿਉਂ ਬਣਾਇਆ ਜਿਉਂ ਤੇ ਮੇਰਾ ਮੌਲਕਾ ਬੇ ਵਿੱਚ ਆਇਆ ਬਸ ਇਤਨਾ ਪੜ੍ਹਨਾ ਜੀਓ ਪੈ ਤੁਹਾਡੀ ਹਯਾਤੀ ਹੋਵੇ ਇੱਕ ਡੇਢ ਜੁਮਲਾ ਮੈਂ ਸਾਹਿਬ ਦਾ ਜੀਓ ਪੈ ਜਿਹੜੇ ਰੋਣ ਆਏ ਹੋ ਕਿ ਆਪਣੇ ਵਤਨ ਤੇ ਬਹਿ ਕੇ ਬੇਵਤਨਾਂ ਨੂੰ ਰੋ ਆਵਾਂ ਚਿੱਟੀ ਦਾੜੀ ਵਾਲਿਆ ਹਰ ਰੱਖ ਹੁਸੈਨ ਨੂੰ ਨਹੀਂ ਰੋ ਸਕਦੀ ਹਯਾ ਲਈ ਅੱਖ ਲਾਉਂਦੀ ਏ ਬੇਹਯਾ ਅੱਖ ਨੂੰ ਕਿਹਾ ਪਤਾ ਜੋ ਅਲੀ ਦੀ ਦੇਹ ਕਿਵੇਂ ਲੁੱਟੀਂਦੀ ਰਹੀ ਏ ਸ਼ਾਬਾਸ਼ ਤੇਰੀ ਹਯਾਤੀ ਹੋਵੇ ਮਲੰਗ ਮੇਰੇ ਬਾਹਰੋਂ ਆਕਾ ਜ਼ਿਆਰਤ ਨਾਹੀ ਅੱਛ ਫਰਮੈਂਦਨ ਹਰ ਮਜਲਸੇ ਚ ਇੰਜ ਰੁਨੇ ਕਰੋ ਜਿਵੇਂ ਯਾਰੀ ਵਾਲੀ ਰਾਤੀ ਸਾਡੀ ਚਮਟ ਪਰਦਾਦਾਰ ਰੁਣਨੀ ਏ ਜਿਹੜੇ ਨਹੀਂ ਰੋਂਦੇ ਹੁਸੈਨ ਦੇ ਕੁਝ ਨਹੀਂ ਲੱਗਦੇ ਮੈਂ ਗਰੀਬ ਸਿੱਗਤ ਦੀ ਦੁਆ ਨੇ ਤੜੀਆਂ ਹੰਝੂ ਬਤੂਲ ਦੀ ਬਾਰਗਾਹ ਚ ਮਨਜ਼ੂਰ ਹੋਣ ਤੇਰਾ ਨੌਕਰ ਹਾਂ ਕੋਈ ਪੁੱਤਰ ਹੀ ਤਾਂ ਮੌਲਾ ਦੀ ਜ਼ਿੰਦਗੀ ਦਰਾਸ ਕਰੀ ਮੈਂ ਨੌਕਰ ਹਾਂ ਸਾਲ ਦੇ ਅਮਨ ਨਿਭਾ ਕੇ ਕਿਆ ਬਾਤ ਹੈ ਤੁਹਾਡੀ ਨੌਕਰ ਹਾਂ ਤੇਰੀ ਹਯਾਤੀ ਹੋਵੇ ਨਜਮਲ ਹਸਨ ਸ਼ਾਹ ਜੀ ਸਾਲ ਦੇ ਨਦਰ ਵੇਖ ਅਮਨ ਨਿਭਾ ਕੇ ਵਤਨ ਤੇ ਉਹ ਸੱਯਦ ਵਲਿਆ ਜੈ ਜੀਣ ਦਾ ਕੋਈ ਨਹੀਂ ਵਲਣਾ ਤਦਰੂ ਸਮਝਦਾਰ ਮਜਮਾ ਹੈ ਹੀ ਤੇਰੀ ਹਯਾਤੀ ਹੋਵੇ ਜਨਾਬ ਮੂਸਾ ਖਾਨ ਸਾਹਿਬ ਪਿਆ ਦਿਨ ਅਮਨ ਉਸਨੂੰ ਆ ਦਿਨ ਜਿਹਨੂੰ ਵਿਰਾਹ ਨਾ ਸੀ ਜਾਣੇ ਤੇਰੀ ਹਯਾਤੀ ਜੀ ਨੌਕਰ ਹਾਂ ਜੀ ਨੌਕਰ ਹਾਂ ਇਹਨੂੰ ਜਿਹੜੇ ਕੇ ਵਲਿਆ ਸੱਕਾ ਚਾਚਾ ਮੁਹੰਮਦ ਹਨਫੀਆ ਹਾਏ ਤਾਂ ਕਰ ਛੋੜੋ ਸੱਕੇ ਭਤੀਜੇ ਨੂੰ ਨਾ ਪਹਿਚਾਣ ਸਕਿਆ ਸਜਾਦਾ ਦਾ ਚਾਚਾ ਮੇਰਾ ਸਲਾਮ ਹੋਵੀ ਮੁਹੰਮਦ ਹਨਫੀਆ ਦਾ ਤੂੰ ਕੌਣ ਹੈ ਬੁੱਢੜਾ ਤੇ ਜ਼ਈਫ ਮੈਨੂੰ ਚਾਚਾ ਸੱਦਣ ਵਾਲਾ ਤੂੰ ਤਾਂ ਮੇਰੀ ਉਮਰ ਰਸੀਦ ਹੈ ਨਾਲੇ ਤੂੰ ਬਿਮਾਰ ਹੈ ਬੰਦੇ ਪਾਣੀ ਲਾਉਂਦੇ ਨੇ ਤੇਰੀਆਂ ਅੱਖਾਂ 'ਚ ਖੂਨ ਹੈ ਉਹ ਜਮਾਨਾ ਸਜਾਦਾ ਦਾ ਚਾਚਾ ਵਾਕਈ ਮੈਂ ਮਰੀਜ਼ ਹਾਂ ਮੈਂ ਅੱਜ ਦਾ ਮਰੀਜ਼ ਨਾ ਮੈਂ ਬੜੀ ਮੁੱਦਤ ਦਾ ਮਰੀਜ਼ ਹਾਂ ਮੁਹੰਮਦ ਨਫੀਆ ਦਾ ਤੇ ਇਲਾਜ ਕੋਈ ਨਹੀਂ ਉਹ ਕਰਾਇਆ ਸਜਾਦਾ ਦੇ ਮੈਂ ਬੜੇ ਬੜੇ ਹਕੀਮਾਂ ਡਾਕਟਰਾਂ ਕੋਲ ਗਏ ਹਾਂ ਮੈਨੂੰ ਸ਼ਫਾ ਮਿਲੀ ਨਹੀਂ ਮੇਰੀ ਬਿਮਾਰੀ ਦਾ ਇਲਾਜ ਹੈ ਮੌਤ ਹਯਾਤੀ ਉਹ ਵੀ ਹਾਇ ਕਰਨ ਵਾਲਾ ਚਿੱਟੀ ਦਾੜੀ ਵਾਲਿਆ ਗਰੀਬਾਂ ਦੇ ਕੰਮ ਵਿੱਚ ਹਾਇ ਕੀਤੀ ਦਾ ਇਹਨਾਂ ਮੇਰੀ ਬਿਮਾਰੀ ਦਾ ਇਲਾਜ ਹੈ ਮੌਤ ਦੁਆ ਮੰਗਸ਼ਾਲਾ ਮੈਂ ਮਰ ਵੰਜਾ ਮੁਹੰਮਦ ਨਫੀਆ ਦਾ ਪਤਾ ਹੀ ਕਿਹੜੀ ਜਗ੍ਹਾ ਤੇ ਖਲਾ ਮਦੀਨਾ ਮੁਹੰਮਦ ਦਾ ਹੈ ਇੱਥੇ ਜਿਹੜਾ ਵੱਡਾ ਮਰੀਜ਼ ਆਵੇ ਉਸਨੂੰ ਸ਼ਫਾ ਮਿਲਵੈਂਦੀ ਏ ਤੂੰ ਆਪਣੀ ਬਿਮਾਰੀ ਦਾ ਨਾਂ ਚਾਹ ਮੈਂ ਤੇਰੀ ਬਿਮਾਰੀ ਦਾ ਇਲਾਜ ਕਰੇ ਨਾ ਗੈਰਤ ਬੰਦਾ ਹੋ ਸਜਾਦਾ ਦਾ ਚਾਚਾ ਮੇਰੀ ਬਿਮਾਰੀ ਦਾ ਨਾਂ ਹੈ ਗੈਰਤ ਹਯਾਤੀ ਉਹੀ ਮਲੰਗ ਮੁਹੰਮਦ ਨਫੀਆ ਦਾ ਗੈਰਤ ਲੱਗੀ ਕਿੱਥੋਂ ਆਈ ਜਿਗਰ ਫਿਸ ਕੇ ਅੱਖੀ ਦੀ ਰੂਬਾਹ ਰਾਵਣ ਲੱਗ ਪਈ ਰੋ ਕਿਹਾ ਦਾ ਚਾਚਾ ਮੈਂ ਬਦਮਾਸ਼ਾ ਦੇ ਮਜਮੇ ਜਮਾਂ ਨੂੰ ਢੁੱਲਦਾ ਰੀਠਾ ਹੈ ਸ਼ਾਬਾਸ਼ ਨੌਕਰਾਂ ਸ਼ਮੀਮ ਸ਼ਾਹ ਨੌਕਰਾਂ ਕਿਆ ਬਾਤ ਹੈ ਬਾਈ ਇਹ ਤਾਂ ਬੜੀ ਮਨਜ਼ੂਰੀ ਵਾਲੀ ਨੌਕਰ ਹਾਂ ਬਾਬਾ ਜੀ ਮੈਂ ਬਦਮਾਸ਼ਾ ਦੇ ਮਜਮੇ ਜਮਾਂ ਨੂੰ ਟੁਰਦਾ ਡਿੱਠਾ ਹੈ ਮੁਹੰਮਦ ਅਨਫੀਆ ਦਾ ਵੱਧ ਤੋਂ ਮੈਨੂੰ ਚਾਚਾ ਕਿਵੇਂ ਸਦਿਆ ਤੈਨੂੰ ਪਤਾ ਨਹੀਂ ਮੈਂ ਅੱਬਾਸ ਤੇ ਹੁਸੈਨ ਦਾ ਫੇਰਾਂ ਇਸ ਇਲਾਕੇ ਦੇ ਗੈਰਤਮੰਦ ਹੋ ਤੇਰੀ ਜ਼ਿੰਦਗੀ ਹੋਵੇ ਕੁਰਲਾਵਣ ਵਾਲਾ ਅੱਲਾ ਜਾਣਦਾ ਅੱਖਾਂ 'ਚੋਂ ਖੂਨ ਸਫਾ ਕੀਤਸ ਮੁੱਦਤ ਦੇ ਪਰੇਸ਼ਾਨ ਵਾਲ ਕੜੀਆਂ ਵਾਲੇ ਹੱਥਾਂ ਦੇ ਨਾਲ ਚਿਹਰੇ ਤੂੰ ਹਟਾਇਸ
ਥੋੜੀ ਜਿਹੀ ਕਮਰ ਸਿੱਧੀ ਕਰਕੇ ਆਦਾ ਚਾਚਾ ਮੈਨੂੰ ਪਹਿਚਾਨ, ਮੈਂ ਤੇਰਾ ਭਤਰੀਆ ਜ਼ੈਨੁਲ ਆਬਦੀਨ ਆ। ਮੁਹੰਮਦ ਅਲਫੀ ਆਦਾ ਸਜਾ 23 ਸਾਲ ਦੀ ਉਮਰ ਹੈ ਜ਼ੈਫੀ, ਰੋ ਕੇ ਆਦਾ ਕਰਬਲਾ ਚੋਮਿਆ ਮੇਰੀ ਬੇਵਾ ਭੈਣ ਦਾ ਦਾਜ ਲੁਟੀਂਦਾ ਵੇਖਿਆ। ਆ ਹੌਸਲਾ ਮੂੰਹ ਤੇ ਮਾਤਮ ਕਰਨ ਵਾਲਾ ਤੇਰੀ ਜ਼ਿੰਦਗੀ ਦਾ ਰਾਜ਼ ਹੋਵੇ ਬੁੱਢੜਾ ਜੀ। ਨੌਕਰਾਂ ਮੈਂ ਤੁਹਾਡਾ ਖਾਦਮਾ, ਗੱਲਾਂ ਕਰਾਂ ਅੱਲਾ ਜਾਣਦਾ ਢੇਰ ਸਾਰਾ ਵਕਤ ਹੋ ਜਾਸੀ। ਨੌਕਰਾਂ ਹਯਾਤੀ ਹੋ ਵੀ ਹਾਂਜੀ ਹਾਂਜੀ, ਹਾਂ ਤੇਰੀ ਹਯਾਤੀ ਹੋਵੇ। ਅਦਾ ਦੁਆ ਮੰਗੋ ਇਨਸ਼ਾਅੱਲਾ ਕਿਸੇ ਸ਼ਰੀਫ ਦੀ ਧੀ ਨੂੰ ਲੁੱਟ ਨਾ ਪਏ ਬਣੇ। ਬੜੇ ਸ਼ਰੀਫ ਅਦਾਦਾਰ ਬੈਠੇ ਹੋ, ਜ਼ਿੰਦਗੀ ਹੋ ਗਈ। ਵੱਲਾਈ ਅਲੀ ਦੀ ਧੀ ਸਾਰੀਆਂ ਗੱਲਾਂ ਛੋੜ ਦਿੱਤੀਆਂ, ਹੁਕਮ ਦਿੱਤਾ ਨੇ ਤਾਂ ਇਹ ਜੁਮਲਾ ਪੜਦਾ ਪਿਆ। ਵੱਲਾਈ ਪੂਰੇ 14 ਦਿਨ ਗੁਜ਼ਰ ਗਏ ਅਲੀ ਦੀ ਧੀ ਨੂੰ ਵਤਨ ਤੇ ਆਇਆ ਮੈਂ ਇਧਰ ਵੇਖ ਤੇ ਪੂਰੇ 14 ਦਿਨ ਜਿਹੜਾ ਬੀਬੀ ਦਾ ਸ਼ਵਰ ਆਈ ਨਾ ਜਨਾਬ ਅਬਦੁੱਲਾ ਬਿਨ ਜਾਫਰ ਤਿਆਰ, ਧੀਆਂ ਨੂੰ ਵਜੇਂਦੇ ਰਹੇ ਵੰਜੋ ਵੰਜ ਕੇ ਮਾਂ ਨੂੰ ਮਿਲ ਲਓ, ਮਾਂ ਤੋਂ ਬਿਰਾਵਾਂ ਦਾ ਹਾਲ ਨਾ ਪੁੱਛਿਆ, ਤੇਰੀ ਜ਼ਿੰਦਗੀ ਹੋਵੇ, ਤੇਰੇ ਪੁੱਤਰਾਂ ਦੀ ਹਯਾਤੀ ਹੋਵੇ, ਮਾਮਿਆਂ ਦਾ ਹਾਲ ਹੀ ਨਾ ਪੁੱਛਿਆ ਹੈ। ਕਿਉਂ ਮੈਂ ਸੁਣਿਆ ਜ਼ੈਨਬ ਉਜੜ ਕੇ ਵੱਲੀਏ, ਕਿਆ ਬਾਤ ਹੈ ਯਾਰ ਤੁਹਾਡੀ, ਮੈਂ ਤੇਰਾ ਨੌਕਰ ਹਾਂ, ਅੱਲਾ ਜਾਣਦਾ ਧੀਆਂ ਮੈਂ ਨਾ ਮਾਂ ਕੁਲ ਬਵੇਂ ਨਾ ਚਾਚਾ ਨੌਕਰ ਹਾਂ, ਦੀਆਂ ਮਾਂ ਕੁਲ ਬਵੇਂ ਨਾ ਮਾਂ ਦੀਆਂ ਦਰ ਵੇਖਿਆ, ਦੀਆਂ ਮਾਂ ਦਰ ਵੇਖੇ ਨਾ, ਅੱਲਾ ਜਾਣਦਾ ਦੀਆਂ ਬੁਲਾਵੇਂ ਨਾ ਅਲੀ ਦੀ ਧੀ, ਕੋਈ ਜਵਾਬ ਨਾ ਦੇਵੇ ਆ ਜ਼ਿੰਦਗੀ ਦਾ ਰਾਜ਼ ਹੋਵੀ। ਸ਼ਾਮ ਦਾ ਟਾਈਮ ਜੋ ਵੱਲੇ ਨਾ ਨਾ ਤੇ ਜਨਾਬ ਅਬਦੁੱਲਾ ਪੁੱਛਣਾ ਧੀਆਂ ਗਈਓ, ਮਾਂ ਮਿਲੀ ਨੇ, ਆਖਣਾ ਬਾਬਾ ਨਾ ਸਾਨੂੰ ਗੱਲ ਨਾਲ ਲੈਂਦੀ ਹੈ, ਨਾ ਸਾਨੂੰ ਸਾਡੇ ਵੀਰਾਵਾਂ ਦਾ ਹਾਲ ਦੱਸਦੀ ਹੈ, ਨਾ ਆਪਣੇ ਭਾਈਆਂ ਦਾ ਹਾਲ ਦੱਸਦੀ ਹੈ। ਅਬਦੁੱਲਾ ਕਹਿੰਦਾ ਦੀਆਂ ਜਿਨ੍ਹਾਂ ਦੇ ਇਕੱਠੇ ਨੌ ਬਿਰਾ ਮਾਰੇ ਵੰਜੇ ਨਾ, ਕਿਆ ਬਾਤ ਹੈ ਬਈ ਤੁਹਾਡੀ, ਮੈਂ ਨੌਕਰ ਹਾਂ, ਮੈਂ ਤੁਹਾਡਾ ਖਾਦਮ ਹਾਂ, ਅੱਲਾ ਜਾਣਦਾ ਜੀ ਨੌਕਰ ਹਾਂ। ਅੱਲਾ ਗਰੀ ਕੇ ਰਹਿਮਤ ਕਰੇ, ਮੌਲਾ ਕਰਵਟ ਕਰਵਟ ਜੰਨਤ ਨਸੀਬ ਕਰੇ ਕਿਬਲਾ ਨਸੀਮ ਅਬਾਸ ਨੂੰ। ਮੈਂ ਉਹਨਾਂ ਦੇ ਮੂੰਹ ਸੁਣਿਆ 7ਵੇਂ ਦਿਨ ਛੋਟੀ ਧੀ ਆਪੇ ਆ ਕੇ ਮਾਂ ਦੀ ਝੋਲੀ 'ਚ ਬਹਿ ਗਈ। ਹੈ ਕਰਿਆ ਹੈ ਤੇਰੀ ਹਯਾਤੀ ਹੋਵੇ, ਜ਼ਿੰਦਗੀ ਹੋਵੀ ਸੈਯਦ, ਅੱਲਾ ਜਾਣਦਾ ਧੀ ਨੇ ਨਿੱਕੀਆਂ ਨਿੱਕੀਆਂ ਬਾਹੀ ਮਾਂ ਦੇ ਗਲ 'ਚ ਪਾਈਆਂ। ਰੋ ਕੇ ਦੀ ਅੰਮਾ ਮੈਂ ਤੇਰੀ ਛੋਟੀ ਧੀ ਹਾਂ, ਅਲੀ ਦੀਦੀ ਧੀ ਨੂੰ ਚਾਹ ਕੇ ਮਿੱਟੀ 'ਤੇ ਬਹਾਇਆ ਹੈ, ਅੱਜ ਤੈਨੂੰ ਕਿਵੇਂ ਝੋਲੀਏ 'ਚ ਬਾਵਾਂ, ਉਹ ਵੇਖ ਸਾਹਮਣੇ ਰੁਬਾਬ ਦੀ ਖਾਲੀ ਝੋਲੀਏ, ਮੈਂ ਤਾਂ ਤੈਨੂੰ ਵੇਖ ਕੇ ਰੁਬਾਬ ਨੂੰ ਸਕੀਨਾ ਨਾ ਯਾਦ ਆ। ਆਬਾਦ ਰਹੋ ਬਾਈ, ਕਿਆ ਬਾਤ ਹੈ ਜੀ, ਨੌਕਰਾਂ ਨੌਕਰਾਂ ਨੌਕਰਾਂ, ਤੁਹਾਡਾ ਖਾਦਮਾ ਹਯਾਤੀ ਉਹਨੇ, ਅੱਲਾ ਜਾਣਦਾ ਖਤਮ ਹੋ ਗਈ ਪੜ੍ਹਾਈ। 14ਵੇਂ ਦਿਨ ਜਨਾਬ ਅਬਦੁੱਲਾ ਬਿਨ ਜਾਫਰ ਤਿਆਰ ਛੋਟੀ ਦੀ ਟੇਕ 'ਤੇ ਟੁਰ ਕੇ ਜਨਾਬ ਸੱਜਾਦ ਕੋਲ ਆਇਨ, ਸੱਜਾਦ ਤੇਰੇ ਬਾਬੇ ਦੇ ਵੱਡੇ ਅਰਮਾਨ, ਸੱਜਾਦ ਦੇ ਚਾਚਾ ਤੇਰੇ ਪੁੱਤਰਾਂ ਦੇ ਹੀ ਵੱਡੇ ਅਰਮਾਨ ਹਨ। ਰੋ ਕੇ ਜਨਾਬ ਅਬਦੁੱਲਾ ਆਖਦਨ, ਸੱਜਾਦ ਤੁਹਾਨੂੰ ਪੂਰੇ 14 ਦਿਨ ਗੁਜ਼ਰ ਗਏ ਵਤਨ 'ਤੇ ਆਇਆ, ਤੇਰੀ ਹਯਾਤੀ ਹੋਵੇ, ਅਤੇ ਪੂਰੇ 14 ਦਿਨ ਮੈਂ ਧੀਆਂ ਨੂੰ ਭਿਜੇਂਦਾ ਰਿਹਾ, ਨਾ ਮਾਂ ਧੀਆਂ ਨੂੰ ਮਿਲੀਏ, ਨਾ ਉਹਨਾਂ ਨੂੰ ਆਪਣੇ ਵੀਰਾਵਾਂ ਦਾ ਹਾਲ ਦੱਸਿਆਸ, ਨਾ ਉਹਨਾਂ ਦੇ ਭਾਈਆਂ ਦਾ ਹਾਲ ਦੱਸਿਆਸ। ਵਨ ਹੁਣ ਫੁੱਫੀ ਨੂੰ ਆਖ ਆਵੇ, ਮੁੱਦਤ ਦੇ ਮਾਰੇ ਹੋਏ ਘਰਾਂ ਦੇ ਜੰਦਰੇ ਲਾਵੇ, ਘਰ ਹਯਾਤੀ ਹੋਵੇ ਹਾਏ ਕਰਨ ਵਾਲਾ, ਘਰ ਆ ਕੇ ਵਸੇ ਹੀ ਸਹੀ। ਸਜਾਦਾ ਦਾ ਚਾਚਾ ਪਿੱਛੋਂ ਕਿਸੇ ਨੇ ਸਰੋਵਣ ਦਿੱਤਾ, ਇੱਥੇ ਵਿਰਾਹ ਦੀ ਮੌਤ ਦੀ ਫੋੜੀ ਵਿਛਾਈ ਬੈਠੀ ਹੈ, ਵਹਿਣਾ ਮੰਜ ਅਰਜ਼ ਕਰੇ ਨਾ। ਸੱਜਾਦਾ ਆ ਕੇ ਡਿੱਠਾ ਸਵਾਮੀ ਵਾਲੀ ਦੇ ਇਲਾਕੇ ਦੇ ਗੈਰਤਮੰਦ, ਤੇਰੀ ਜ਼ਿੰਦਗੀ ਹੋਵੇ, ਆ ਕੇ ਡਿੱਠਾ ਇਸਤਕਲਾਲ ਦੀ ਖਾਲਿਕ ਸਈ ਆਜ਼ਾਦੀ, ਸਬਰ ਦੀ ਪਰਵਰਦਿਗਾਰ ਮਸਤੂਰ, ਮਲਕਾ ਤਹਾਰਤ ਮਰੀਮ ਕਰਬਲਾ, ਮਿੱਟੀ 'ਤੇ ਇੰਝ ਬੈਠੀ ਆਈ ਜਿਵੇਂ ਨਮਾਜ਼ੀ ਤਸ਼ਹੁਦ 'ਤੇ ਬਾਂਧਾ ਹੈ, ਤੇਰਾ ਨੌਕਰ ਸ਼ਰਮੋਹਿਆ ਦਾ ਖਾਲਿਕ ਸੈਯਦ। ਰੋ ਰੋ ਕੇ ਦੇ ਫੁੱਫੀ ਫੁੱਫੀ, ਅਲੀ ਦੀਦੀ ਦੀ ਆਵਾਜ਼ ਜੀਵੇ ਆਬੇਦ, ਫੁੱਫੀ ਬੈਰ ਚਾਚੀ ਅਬਦੁੱਲ ਹੋਰੀ ਆਏ ਹਨ, ਫਰਮਿੰਦੇ ਪੈਣ ਘਰ ਤਸ਼ਰੀਫ ਲਾਇਓ, ਮੁੱਦਤ ਦੇ ਮਾਰੇ ਹੋ ਘਰਾਂ ਦੇ ਜੰਦਰੇ ਹੀ ਲਾ, ਧੀਆਂ ਨੂੰ ਹੀ ਮਿਲ, ਮੇਰੇ ਘਰ ਆ ਕੇ ਵਸ ਹੀ ਸਹੀ। ਅਲੀ ਦੀਦੀ ਆਦੀਆਂ ਹੈ ਸੱਜਾਦ, ਹੁਣ ਮੈਂ ਵਸ ਕੇ ਕੀ ਕਰਨਾ, ਹਾਏ ਮੇਰੀ ਕਿਹੜੀ ਸ਼ਾਇ ਰਹਿ ਗਈ ਹੈ। ਸਜਾਦਾ ਦੇ ਫੁੱਫੀ ਉਹ ਤੁਹਾਡਾ ਸ਼ਰਈ ਹਾਕੇ ਮੇ ਮੇਰੇ ਬਜ਼ੁਰਗਾਂ ਦੇ ਹਨ ਜੀ ਨੌਕਰਾਂ, ਚਾਚਾ ਜੀ ਮੈਂ ਵਸ ਕੇ ਕਰਨਾ, ਤੇਰੀ ਹਯਾਤੀ ਹੋਵੇ, ਮੇਰੇ ਬਜ਼ੁਰਗਾਂ ਦੇ ਹਨ 18 ਫਿਰਾਵਾਂ ਦੀ ਭੈਣ,
ਆਪਣੀ ਪੇਕੀ ਹਵੇਲੀ ਚ ਸੋਟੀ ਦੀ ਟੇਕ ਤੇ ਉੱਠੀਏ। ਹਾਲ ਓਏ ਅੱਲਾ ਸੱਜਾ ਹੀ ਡਿੱਠਾ ਖੱਬਾ ਹੀ ਡਿੱਠਾ ਸਜਾਦਾ ਤਾਂ ਫੁੱਫੀ ਕਿਹਨੂੰ ਵੇਦੇ ਹੋ ਅਲੀ ਦੀਦੀ ਦੀ ਆਵਾਜ਼ ਆਈ ਨਾ ਤੇਰਾ ਅਲਮਾਲਾ ਚਾਚਾ ਨਜ਼ਰ ਪਿਆ ਆਉਂਦਾ ਹੈ ਨਾ ਤੇਰਾ ਬਾਬਾ ਹੁਸੈਨ ਨਜ਼ਰ ਪਿਆ ਆਉਂਦਾ ਹੈ ਜਿਹੜਾ ਸਾਲ ਦੇ ਬਾਅਦ ਅੱਜ ਮੈਨੂੰ ਪੇਕੇ ਬੂਹੇ ਤੂੰ ਟੋਰੇ ਨਾ ਜਵਾਨ ਇੱਜ਼ਤਦਾਰ ਹੋ ਗਲਤ ਪੜਾ ਮੁਜਰਮ ਹੋਵਾਂ ਮੈਂ ਦੋ ਆਲਮਾਂ ਦੇ ਮੁਰਗ ਗਏ ਸੁਣੀਏ ਅਲਾਮਾ ਹੁਸੈਨ ਬਖਸ਼ ਜਾ ਰਹਾ ਔਰ ਮਰਹੂਮ ਗੁਲਾਮ ਹੈਦਰ ਕੱਲੂ ਦੇ ਮੂੰਹ ਸੁਣਿਆ ਜਦੋਂ ਵੱਲੀ ਨਾ ਤਾਂ ਆਈ ਆਪਣੇ ਘਰ ਵਿੱਚ ਸਜਿਓ ਵੱਡੀ ਧੀ ਖੱਬਿਓ ਛੋਟੀ ਧੀ ਉੱਤੋਂ ਜੋ ਬੀਬੀ ਦਾ ਸ਼ੌਰ ਆਇਆ ਨਾ ਜਨਾਬ ਅਬਦੁੱਲਾ ਬਿਨ ਜਾਫਰ ਤਿਆਰ ਤੇ ਡਿੱਠੀ ਸ਼ੈਲੀ ਦੀ ਧੀ ਦੀ ਕੰਡ ਇੰਝ ਉਜੜ ਕੇ ਵੱਲੀ ਮਲੰਗ ਸ਼ੌਰ ਨਹੀਂ ਪਹਿਚਾਣ ਸਕਿਆ ਦੂਰ ਰੋਕਿਆ ਨਾ ਅਬਦੁੱਲਾ ਵੱਡੀ ਧੀ ਨੂੰ ਸਦਿਆ ਨੂੰ ਉਰਿਆ ਇਲਾਹਦਿਆਂ ਲਾਇਆ ਗਿਆ ਨਾਰਾਜ਼ ਹੋ ਕਿਆ ਦਿਨ ਮੈਂ ਜੋ ਤੁਹਾਨੂੰ ਆਖਿਆ ਹੈ ਜਦ ਤੱਕ ਤੁਹਾਡੀ ਆਪਣੀ ਮਾਂ ਜ਼ੈਨਬ ਆਪਣੇ ਘਰ ਵਿੱਚ ਨਹੀਂ ਆਉਂਦੀ ਉਤਨੇ ਤਾਈਂ ਕਾਈ ਸਵਾਲ ਲੈਣ ਆਵੇ ਇਤਨੀ ਦੇਰ ਨਾ ਬਿਠਾਈ ਕਰੋ ਦਈ ਆਪ ਜੋੜ ਕੇ ਜਿਨ ਬਾਬਾ ਹੈ ਕੋਈ ਸਵਾਲ ਲੈਣੇ ਅੱਗਾ ਆਵੇ ਕਿ ਵੀਰਾ ਮਾਮਾ ਸਾਡੀ ਮਾਂ ਜ਼ੈਨਬ ਵੇ ਵਾਹ ਵਾਹ ਭਾਈ ਕੀ ਬਾਤ ਹੈ ਤੁਹਾਡੀ ਬੜੀ ਮਨਜ਼ੂਰੀ ਵਾਲੀ ਮਹਿਲਾ ਖਤਮ ਪੜ੍ਹਾਈ ਜਨਾਬ ਅਬਦੁੱਲਾ ਕੋਲ ਆ ਬੈਠਣ ਫਰਮਾਇਦਾ ਅਲੀ ਦੀਦੀ ਤੇਰੇ ਬਿਰਾਮਾ ਦੇ ਵੱਡੇ ਅਰਮਾਨ ਸੈਯਦਾਦੀ ਦੀ ਚਾਚੇ ਜਾਇਆ ਤੇਰੇ ਪੁੱਤਰਾਂ ਦੇ ਵੱਡੇ ਅਰਮਾਨ ਨੌਕਰਾਂ ਰੋ ਕੇ ਜਨਾਬ ਅਬਦੁੱਲਾ ਦਿਨ ਕਿਉਂ ਆ ਲਿਆ ਜਦ ਆਖਰੀ ਵਕਤ ਮੇਰੇ ਪੁੱਤਰ ਮੌਤ ਦੇ ਪਾਸੇ ਪਵੈਂਦੇ ਹਨ ਕੁਝ ਆਖਦੇ ਹਨ ਅੱਲਾ ਜਾਣਦਾ ਦੋਵੇਂ ਹੱਥ ਮੱਥੇ ਤੇ ਰੱਖਿਸ ਰੋ ਕੇ ਦਿਆ ਦਿਆਂ ਅੰਮਾ ਅੰਮਾ ਜਦੋਂ ਵਤਨ ਤੇ ਵੱਲੇ ਨਾ ਸਾਡੇ ਬਾਬੇ ਨੂੰ ਸਾਡੇ ਸਲਾਮ ਦੇਵੇ ਸਾਲਾ ਵਸਦੇ ਰਹੋ ਅਬਦੁੱਲਾ ਗਸ਼ ਕਰ ਗਿਆ ਅਲੀ ਦੀ ਧੀ ਤਲੀਆਂ ਮਲੀਆਂ ਨਾ ਫਾਕ ਹੋਇਆ ਵੇਖਿਆ ਦੀ ਚਾਚਾ ਜਾਇਆ ਪੁੱਤਰਾਂ ਦਾ ਦਰਦ ਹੈ ਜ਼ਿੰਦਾ ਕਰਾ ਦੇਵਾਂ ਅਬਦੁੱਲਾ ਦਿਨ ਪੁੱਤਰਾਂ ਦਾ ਦਰਦ ਨਹੀਂ ਮੈਨੂੰ ਕੋਈ ਹੋਰ ਦਰਦ ਰਵਾਂਦਾ ਹੈ ਕੀ ਆ ਦਰਦ ਰਵਾਂਦਾ ਅੱਜ ਅਲੀ ਦੀਦੀ ਇਹ ਤੇਰੇ ਹੱਥਾਂ ਦਾ ਰੰਗ ਤਬਦੀਲ ਹੈ ਸ਼ਾਬਾਸ਼ ਮੈਂ ਤੇਰਾ ਨੌਕਰ ਹਾਂ ਮੌਲਾ ਤੇਰੀ ਪੂਰੀ ਵਿਛਾਈ ਮਨਜ਼ੂਰ ਕਰੇ ਖੁਸ਼ ਕਿਸਮਤ ਹੋ ਅਲੀ ਦੀਦੀ ਤੁਹਾਡੀ ਮਹਿਮਾਨ ਹੈ ਬਸ ਜਿਸ ਜੁਮਲੇ ਦਾ ਹੁਕਮ ਹੋਇਆ ਜੀ ਵੱਲੇ ਉਲਮਾਏ ਦੀਨ ਨੇ ਲਿਖਿਆ ਹੈ ਪੂਰੇ ਪੰਜ ਸਾਲ ਸਾਦਾਤ ਦੇ ਘਰ ਅੱਗ ਨਹੀਂ ਬੱਲੀ ਪੰਜ ਸਾਲ ਆਗਾ ਸਾਹਿਬ ਮੌਜੂਦ ਹਨ ਪੁੱਛ ਲਵਿਆ ਬਿਸਮਿਲ੍ਲਾ ਦੇ ਖਤਮ ਦਾ ਸਵਾਬ ਹੋਵੇ ਭੱਟੀ ਸਾਹਿਬ ਮਰਹੂਮ ਨੂੰ ਉਹ ਫਰਮਾਉਂਦੇ ਹਨ ਪੂਰੇ 6 ਮਹੀਨੇ ਸਾਦਾਤ ਦੇ ਚੁੱਲ੍ਹੇ 'ਚ ਧੂੰ ਨਾ ਦੁਖਿਆ ਜਦੋਂ 6 ਮਹੀਨੇ ਗੁਜ਼ਰੇ ਨਾ ਤਈਆ ਈਦ ਆਈਏ ਸ਼ਮੀਮ ਸ਼ਾਹ ਜੀ ਹੈ ਜਿਹੜੀ ਪਿਛਲੀ ਈਦ ਗੁਜ਼ਾਰੀ ਨੇ ਮਾਹ ਰਮਜ਼ਾਨ ਅਲੀ ਦਸਤੂਰ ਹੀ ਨੇ ਰਿਵਾਜ ਹੀ ਨੇ ਜਿਹੜੇ ਪੇਕੇ ਗਰੀਬ ਹੋਵਨ ਸਾਹਰੇ ਅਮੀਰ ਹੋਵਨ ਹਾਇਤ ਕਰ ਜਾ ਕਈ ਦੂਰ ਦੀ ਵਸਤੀ ਧੀ ਹੋਵੇ ਕਈ ਈਦ ਆ ਜਾਏ ਲਿਬਾਸ ਅੱਛਾ ਪੈਸੇ ਜ਼ਿਆਦਾ ਕੋਲ ਹੋਵੇ ਤੇਰਾ ਨੌਕਰ ਦੂਰ ਦੀਆਂ ਵਸਤੀਆਂ ਧੀਆਂ ਨੂੰ ਸਾਹਰੀ ਈਦ ਚੰਗੀ ਨਹੀਂ ਲੱਗਦੀ ਹੈ ਅੱਲਾ ਜਾਣਦਾ ਕਿ ਬਾਲ ਉਸ ਨੂੰ ਉਹਨਾਂ ਨੂੰ ਇਕੱਠਾ ਕਰ ਬਾਸੀ ਆਖਸੀ ਜਿਹੜੇ ਗਰੀਬ ਨਾ ਮੇਰੇ ਪੇਕੇ ਤੇ ਤੁਹਾਡੇ ਨਾਨਕੇ ਅੱਜ ਬਹਿਣ ਦੀ ਸੰਭਾਲ ਜ਼ਰੂਰ ਲਏ ਸਨ ਤੇਰਾ ਨੌਕਰ ਜੀ ਨੌਕਰ ਦੇਰ ਹੋਏ ਸੀ ਨਾ ਬਾਲ ਨੂੰ ਆਖਸੀ ਰਾਹ ਵੇਖੋ ਤੁਹਾਡਾ ਮਾਮਾ ਈਦ ਲਗਿਆ ਦੋਸਤੀ ਮੈਂ ਧੀਆਂ ਤੇ ਬਹਿਣਾ ਕੁਰਬਾਨ ਚੱਕਰ ਹਾਂ ਅਲੀ ਦੀ ਧੀ ਦੀ ਜੁੱਤੀ ਤੋਂ ਜਦੋਂ ਨੌ ਬਿਰਾ ਮਰਾ ਕੇ ਵੱਲੀ ਹੈ ਨਾ ਬਜ਼ੁਰਗ ਜ਼ਾਕਿਰਾ ਦੇਣ ਤੇ ਈ ਈਦ ਆ ਇਸ ਮਾਹ ਰਮਜ਼ਾਨ ਅਲੀ ਖਤਮ ਇੱਕ ਦੱਕ ਵਹਿਣ ਦੁਪਹਿਰਾਂ ਤਾਈਂ ਇੰਤਜ਼ਾਰ ਚ ਰਹੀਏ ਸ਼ਮੀਮ ਸ਼ਾਹ ਜੀ ਅਲੀ ਦੀ ਧੀ ਮਤਲਬ ਕੋਈ ਬਿਰਾ ਈਦ ਗਲੇਂਦੋ ਹੋਵੇ ਉਜੜ ਕੇ ਵੱਲੀ ਹੈ ਨਾ ਤੇਰਾ ਨੌਕਰ ਜਿਸਲੇ ਦੁਪਹਿਰ ਡੱਲੇ ਨਾ ਅਲੀ ਦੀਦੀ ਸੱਜੇ ਹੀ ਡਿੱਠਾ ਖੱਬੇ ਹੀ ਡਿੱਠਾ ਤੇਰਾ ਨੌਕਰ ਸਾਹਮਣੇ ਨਜ਼ਰ ਪਈ ਛੋਟੀ ਭੈਣ ਕਲਸੂਮ ਤੇ ਅੱਖਾਂ ਨੇ ਕਈ ਸਾਵਣ ਦੇ ਬਦਲੇ ਜੀ ਨੌਕਰ ਨੌਕਰ ਹਗਲ ਮਾਰ ਗਿਆ ਦੀਏ ਕਲਸੂਮ ਭੈਣ ਆਪਣਾ ਬੁਰਗਾ ਪਾਈਆ ਮੇਰਾ ਚਾਈਆ ਕਲਸੂਮ ਜੀ ਜ਼ੈਨਬ ਭੈਣ ਦੁਪਹਿਰਾਂ ਦਾ ਟਾਈਮ ਏ ਅੱਗੇ ਬਿਮਾਰੇ ਬਾਜ਼ਾਰਾਂ ਦੀ ਮੁੱਗੀ ਹੋਈਏ ਦਰਬਾਰਾਂ ਦੀ ਥੱਕੀ ਹੋਈਏ ਕਿਤੇ ਵੇ ਨੀਏ ਰੋ ਗਿਆ ਦੀਏ ਵਹਿਨੀਆਂ ਵੰਜ ਕੇ ਬਿਰਾਵਾਂ ਤੂੰ ਈਦ ਵੰਜ ਮੰਗਣੀ ਆ ਜਵਾਨੀਆਂ ਮਾਣੋ ਤੁਹਾਡੀ ਹਯਾਤੀ ਹੋਵੇ
ਆਦੀਏ ਮਰ ਵੰਜੇ ਕਿਹੜਾ ਬਿਰਾ ਜੀਂਦਾ ਬੈਠਾ ਈ ਜਿਹੜਾ ਈਦਾਂ ਪਹੁੰਚਾਵੀ ਆਦੀ ਅਨਫੀਆ ਦਾ ਘਰ ਦੂਰ ਏ ਸਜਾਦ ਰਾਤ ਵਦਾ ਰੋਂਦਾ ਏ ਅੱਜ ਵੈਨੀਆਂ ਵੰਜ ਕੇ ਅੱਬਾਸ ਤੇ ਫਜ਼ਲ ਤੂੰ ਈਦ ਵੰਜ ਮੰਗਣੀਆਂ ਆਦੀ ਵੈਨੀਆਂ ਅਲਮਲ ਦੇ ਘਰ ਈਦ ਵੰਜ ਮੰਗਣੀਆਂ ਆਦੀ ਵੈਨੀਆਂ ਬਾਬੇ ਦੀ ਸ਼ਕਲ ਲੈ ਦੇ ਘਰ ਈਦ ਵੰਜ ਮੰਗਣੀਆਂ